हुण जिहड़े किसान वीर साडी गल मन्नदे आ उह तां इह चक्कर चों निकले होए आ क्योंकि इदां करन नाल कोई झोने दा वाधा नहीं हुंदा। बेलोड़ियां ही खादा पाउण लग गए। जे मन लो गुआंढी ने झोला चक्किया ते असीं वी चक्कणा ही आ। किसान वीरां दे मन दे विच ना इक साइकी बणी होई वी मैं मेरा झोना जिवें बीजे ना ते मैनूं काला शाह हरा दिखणा चाहीदा। उस चक्कर 'च ही असीं लटन पटन पाउण लग पए ते साडे खर्चे वध गए। जिंक आ जिहड़ी उहदी घाट दा कित्थों पता लगदा है? जिहड़े पत्ते ना जंगाले जे भूरे जे हो जांदे आ जदों झोने दे पत्ते जंगाले भूरे हो जांदे सानूं पता लग जू वी जिंक दी घाट आ। DAP ते जिंक दा इट कुत्ते दा वायर। कई बार यह भी होंगे उत्थे जाते हैं दुकानदारों को उन्होंने आपकी चीज़ बेचनी होंगी वो कहते हैं नवी रेह है ये पा दो। पिछे जे इफको पिछले हफ्ते ना इफको ने एक नोट रिलीज़ किया 1900 रुपये का DAP का थैला हो गया। होर कि खादा यह जिहड़ियां कि किसान पाउंदे आ ते नहीं पाउणियां चाहीदियां? जे पाउणियां चाहीदियां तां उह वध पा लैंदे आ ते किन्नियां पाउणियां चाहीदियां? किलो जिंक लैनी है 21%, किलो ही लोहा लैना फेरस सल्फेट, किलो यूरिया, यूरिया किलो तो वधाउणी नहीं तां पत्ते साड़ दिंदी। ते साडा मेन मकसद ही इह आ खेती खर्चे असीं घटाईए आमदन वध पाईए। इहदे नाल साडा इक तां वातावरण भी दूषित होणों बचूगा, साडी आपदी सेहत ते भी नहीं माड़ा असर पैंदा ते जिहड़े साडे बलोड़े खर्चे आ उह तां आपे ही घटणगे ही घटणगे। सत श्री अकाल दोस्तों, तुहाडा स्वागत है साडे प्रोग्राम दे विच। कणक दी वाढी पंजाब दे विच लगभग मुकम्मल हो चुकी है ते हुण किसान जिहड़े आ उह झोने दी तैयारी विच होणगे। झोने उत्ते आपां बेलोड़ा खर्चा कर दिंदे आ, खास करके सब तो ज़्यादा खर्चा जिहड़ा उह खादां ते हुंदा है। अज असीं खेतीबाड़ी विकास अफसर डॉक्टर गुरलवलीन सिंह सिद्धू नाल गल्लबात करांगे। उन्हां तों पुछांगे कि किवें जिहड़ा झोना उस दे उत्ते खादां दी सुचज्जी वरतों करिए तां जो असीं झोने दा चंगा झाड़ लै सकीए। तो सारे जिहड़े किसान उन्हां नूं इह बहुत जरूरी है सुनना, क्योंकि जेकर साडे खर्चे घटणगे तां साडी आमदन उस हिसाब नाल अपने आप ही वध जाएगी। डॉक्टर साहब स्वागत है जी तुहाडा। बहुत बहुत धन्यवाद सरबजीत सिंह जी। डॉक्टर साहब, जिवें कि तुहानूं पता ही है झोना हुण अपने किसान लाउणा शुरू कर देणगे ते झोने दे विच खर्चा भी बहुत ज़्यादा आ जांदा, खास करके खादां दा खर्चा आउंदा। इहदे बारे सानूं तुसीं थोड़ा दस्सो, क्योंकि तुहाडा तजर्बा है इस झोने ते कणक ते खास करके खादां ते तुसीं गल्लबात करदे हो, दसो ये किमें आप इन ठीक कर सकते, किमें खर्चे घटाए जा सकते? जिमें मैं गल करता हाँ जिमें साडे शरीर में चलने लिए सानू भोजन की बड़ी लोड़ आ, बिल्कुल उवें ही पौधे के चंगे विकास लिए वख वख तरह के तत्तों की बड़ी लोड़ होंगी। जिमें खास जिहड़े तत्त होंगे नाइट्रोजन है, फॉसफोरस है, पोटाश है, बिल्कुल। पर असी की करते हैं असी बेलोड़ियां ही खादा पाउण लग गए, बिल्कुल। जे मान लो गुआंढी ने झोला चक्या तो असीं भी चकना ही है, असीं ये सोचते हैं कि असीं पिछे ना रह जाइए। ये एक तो साडे खर्चे वध गए, एक वातावरण दूषित हो गया तो दूजा सेहत ते साडा बड़ा इहदा माड़ा प्रभाव पै रहा, बिल्कुल। जिवें हुण किसान वीर हरी खाद कोई विरला ही बीजदा, हरी खाद दे विच आपां कह लईए जिवें झिजण है जिहनूं जंतर भी कह दिंदे आ, मूंगी भी कई लोग बीजदे आ, उह ऐं करदे जदों कणक वढ ली मूंगी नाल दी नाल बीज देणी आ। एक तो खाण जोगियां वह फलियां लै लेंदे आ ते जिहड़ा उहदा पिछे बचदा है उहनूं विच वाह दिंदे आ, उह नाइट्रोजन की पूर्ति करदी मूंगी, बिल्कुल। ਉਹਦਾ ਮਤਲਬ ਜਿਹੜੀ ਉਹ ਆ ਉਹ ਹਰੀ ਖਾਦ ਦੇ ਰੂਪ ਦੇ ਵਿੱਚ ਵਰਤਦੇ ਹਰੀ ਹਰੀ ਖਾਦ ਇਹਦੇ ਨਾਲ ਜ਼ਮੀਨ ਦੀ ਸਿਹਤ 'ਤੇ ਬੜਾ ਸੁਧਾਰ ਆਉਂਦਾ ਆ ਅਤੇ ਇਹਦੇ ਨਾਲ ਇੱਕ ਤਾਂ ਬੋਰੀ ਬੋਰੀ ਯੂਰੀਆ ਦੀ ਘੱਟ ਜਾਂਦੀ ਹੈ, ਅੱਛਾ, ਨਾਈਟ੍ਰੋਜਨ ਇਹਦੇ ਤੋਂ ਚੰਗੀ ਮਿਲਦੀ ਹੈ। ਅਤੇ ਹੁਣ ਆਪਾਂ ਜੇ ਆਪਾਂ ਵਿਸਥਾਰ ਨਾਲ ਗੱਲ ਕਰਦੇ ਹਾਂ, ਆਪਾਂ ਪਹਿਲਾਂ ਯੂਰੀਆ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ, ਬਿਲਕੁਲ। ਯੂਰੀਆ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਝੋਨੇ ਦੇ ਉੱਤੇ ਯੂਰੀਆ 90 ਕਿਲੋ, ਅੱਛਾ, ਯੂਨੀਵਰਸਿਟੀ ਦੁਆਰਾ ਸਿਫਾਰਿਸ਼ ਕੀਤੀ ਜਾਂਦੀ। 2 ਗੱਟੇ ਆਪਾਂ ਪਾਉਣੇ ਆ, 1 ਕਿੱਲੇ ਦੇ? 1 ਕਿੱਲੇ ਦੇ, ਅੱਛਾ। ਪਰ ਜ਼ਿਮੀਂਦਾਰ ਕਈ 4 'ਤੇ ਵੀ ਪਹੁੰਚ ਗਏ, ਕਈ 5 'ਤੇ ਵੀ ਪਹੁੰਚ ਗਏ, ਅੱਛਾ, ਬਿਲਕੁਲ। ਸਾਡਾ ਬੜਾ ਜ਼ੋਰ ਲੱਗਿਆ ਸੀ, ਸਮਝਾਉਣੇ ਵੀ ਆ ਅਤੇ ਸਾਡੇ ਮੁਤਾਬਕ ਲੋਕ ਚੱਲਣੇ ਵੀ ਲੱਗ ਪਏ ਆ, ਠੀਕ ਹੈ। ਉਹ ਮੈਂ ਤੁਹਾਨੂੰ ਅੱਗੇ ਇੱਕ ਤਜਰਬਾ ਸਾਂਝਾ ਕਰਾਂਗਾ, ਦੇਸੀ ਤਜਰਬਾ ਹੈ, ਉਹ ਬੜਾ ਸਸਤਾ ਆ ਅਤੇ ਬੜਾ ਕਾਰਗਰ ਆ ਅਤੇ ਵਾਤਾਵਰਨ ਲਈ ਵੀ ਉਹ ਬੜਾ ਚੰਗਾ ਸਾਬਤ। ਉਹ ਅੱਗੇ ਆਪਾਂ ਗੱਲ ਕਰਦੇ ਹਾਂ, ਅੱਛਾ, ਪਹਿਲਾਂ ਆਪਾਂ ਯੂਰੀਆ ਬਾਰੇ ਵਿਸਥਾਰ ਨਾਲ ਗੱਲ ਕਰ ਰਹੀਏ ਅਤੇ ਯੂਰੀਆ ਕਿੱਦਾਂ ਪਾਉਣੀ ਆ, ਕਿਵੇਂ ਪਾਉਣੀ ਆ? ਬਿਲਕੁਲ, ਯੂਰੀਆ 3 ਬਰਾਬਰ ਕਿਸ਼ਤਾਂ 'ਚ ਪਾਉਣੀ ਚਾਹੀਦੀ। ਪਹਿਲੀ ਕਿਸ਼ਤ 7ਵੇਂ ਦਿਨ, ਉਦੋਂ ਪਾਣੀ ਖੜ੍ਹਾ ਹੁੰਦਾ ਸੀ, ਪਾਣੀ 'ਚ ਹੀ ਪਾਉਣੀ ਉਹ, ਕਿਉਂਕਿ ਪਹਿਲੇ 2 ਹਫ਼ਤੇ ਸਾਨੂੰ ਪਾਣੀ ਖੜ੍ਹਾ ਰੱਖਣਾ ਚਾਹੀਦਾ।
ਮਤਲਬ ਜਦੋਂ ਆਪਾਂ ਝੋਨਾ ਲਾਤਾ ਉਸ ਤੋਂ ਬਾਅਦ ਸੱਤਵੇਂ ਦਿਨ ਆਪਾਂ ਯੂਰੀਆ ਪਾ ਦਈਏ। ਯੂਰੀਆ ਪਾ ਦਈਏ ਉਹ ਪਾਣੀ 'ਚ ਹੀ ਪੈਣੀ ਹੈ ਕਿਉਂਕਿ ਉਦੋਂ ਪਾਣੀ ਖੜਾ ਰੱਖਣਾ ਬੜਾ ਜ਼ਰੂਰੀ ਆ ਝੋਨੇ ਵਾਸਤੇ, ਉਹਦੇ ਵਿਕਾਸ ਵਾਸਤੇ, ਕਿਉਂਕਿ ਅਸੀਂ ਦਵਾਈ ਪਾਈ ਹੁੰਦੀ ਹੈ ਪਟੀਲਾ ਕਲੋਰ ਦੀ ਨਾਲ ਹੀ। ਅੱਛਾ, ਕਿਹੜੀ ਦਵਾਈ? ਦਵਾਈ ਜ਼ਰੂਰ ਦੱਸੋ। ਪਟੀਲਾ ਕਲੋਰ ਜਿਹੜੀ ਦਵਾਈ ਹੈ, ਨਦੀਨ ਨਾਸ਼ਕ ਆਪਾਂ ਵਰਤਦੇ ਹਾਂ, ਉਹ ਦਵਾਈ ਪਾਈ ਹੋਣ ਕਰਕੇ ਸਾਨੂੰ ਉਹਦੇ ਝੋਨੇ ਦੇ ਵਿੱਚ ਪਾਣੀ ਖੜਾ ਰੱਖਣਾ ਬੜਾ ਜ਼ਰੂਰੀ ਹੁੰਦਾ ਸ਼ੁਰੂਆਤੀ ਦੌਰ ਦੇ ਉੱਤੇ। ਫਿਰ ਅਸੀਂ ਕਿਸਾਨ ਵੀਰ ਕੀ ਕਰਦੇ ਆ, ਖੜੇ ਪਾਣੀ ਦੇ ਵਿੱਚ ਜਿਹੜੀ ਦੂਜੀ ਤੀਜੀ ਕਿਸ਼ਤ ਪਾਉਣੀ, ਦੂਜੀ ਕਿਸ਼ਤ ਆਪਾਂ 21 ਦਿਨਾਂ 'ਤੇ ਪਾ ਦੇਣੀ, ਤੀਜੀ ਆਪਾਂ 40 ਕੁ ਤੱਕ ਨਿਬੇੜਨੀ ਹੁੰਦੀ। ਅੱਛਾ, ਅਤੇ ਕਿਸਾਨ ਵੀਰ ਕੀ ਕਰਦੇ ਆ, ਦੂਜੀ ਤੀਜੀ ਕਿਸ਼ਤ ਵੀ ਖੜੇ ਪਾਣੀ 'ਚ ਪਾਉਂਦੇ ਆ। ਉਹਦਾ ਨੁਕਸਾਨ ਇੱਕ ਇਹ ਆ, ਪਾਣੀ ਜਦੋਂ ਥੱਲੇ ਜਾਂਦਾ ਉਹ ਜੜ੍ਹਾਂ 'ਚੋਂ ਵੀ ਖਾਦ ਥੱਲੇ ਨਿਕਲ ਜਾਂਦੀ। ਅੱਛਾ, ਉਹਦਾ ਪੂਰੀ ਮਾਤਰਾ 'ਚ ਖਾਦ ਬੂਟੇ ਨੂੰ ਮਿਲਦੀ ਹੋਈ ਨਹੀਂ ਹੈ, ਮਿਲਦੀ ਨਹੀਂ, ਤਾਂ ਕਰਕੇ ਅਸੀਂ ਬੋਰੀਆਂ ਵਧਾਉਣ ਲੱਗ ਗਏ। ਓਕੇ, ਮਤਲਬ ਗੱਲ ਤੁਹਾਡੀ ਮੈਨੂੰ ਬਹੁਤ ਵਧੀਆ ਲੱਗੀ। ਗੱਲ ਇੱਥੇ ਆ ਕਿ ਪਹਿਲੀ ਖਾਦ ਤੁਸੀਂ ਪਾਣੀ 'ਚ ਪਾ ਦੇਣੀ ਹੈ, ਉਹ ਤਾਂ ਉਦੋਂ ਪਾਣੀ ਖੜਾ ਹੀ ਹੁੰਦਾ, ਉਹਦਾ ਕੋਈ ਚੱਕਰ, ਉਦੋਂ ਤਾਂ ਪੈਣੀ ਉਹਦੇ 'ਚ। ਦੂਜੀ ਜਿਹੜੀ ਆ ਉਹ ਵੀ ਕਈ ਪਾਣੀ 'ਚ ਪਾ ਦਿੰਦੇ ਆ, ਪਾਣੀ 'ਚ ਪਾ ਦਿੰਦੇ ਆ ਵੀ ਇਹਦੇ ਵੀ ਇੱਕ ਸਮੱਸਿਆ ਕਿਸਾਨ ਵੀਰਾਂ ਦੇ ਵੀ, ਜਿਵੇਂ ਚੂਹੇ ਦੀ ਬੜੀ ਸਮੱਸਿਆ ਹੈ ਇਹ ਵੀ ਤੁਹਾਨੂੰ ਮੈਂ ਅੱਗੇ ਦੱਸਦਾ ਵੀ ਇਹ ਜਿਹੜੀ ਆਪਾਂ ਦੂਜੀ ਤੀਜੀ ਕਿਸ਼ਤ ਪਾਉਣੀ ਹੈ ਇਹ ਆਪਾਂ ਜਦੋਂ ਪਾਣੀ ਪੂਰਾ ਜੀਰ ਗਿਆ ਉਦੋਂ ਪਾਉਣੀ ਹੈ, ਅਤੇ ਤੀਜੇ ਦਿਨ ਪਾਣੀ ਲਾਉਣਾ। ਖਾਦ ਪਾਉਣ ਤੋਂ ਤੀਜੇ ਦਿਨ ਬਾਅਦ ਝੋਨੇ ਨੂੰ ਪਾਣੀ ਲਾਉਣਾ। ਪਰ ਪਿਛਲੀ ਵਾਰੀ ਵੀ ਕਿਸਾਨ ਵੀਰਾਂ ਨੂੰ ਦੱਸਿਆ, ਪਰ ਕਿਸਾਨ ਵੀਰਾਂ ਦੀਆਂ ਸਮੱਸਿਆ, ਚੂਹਾ ਬੜਾ ਤੰਗ ਕਰਦਾ ਜੇ ਪਾਣੀ ਨਾ ਲਾਉਣ ਤਾਂ ਚੂਹਾ। ਚੂਹੇ ਦਾ ਅਸੀਂ ਕੀ ਕਰਦੇ ਹਾਂ, ਕਿਸਾਨ ਵੀਰ ਕੀ ਕਰਦੇ ਆ ਵੀ ਅੱਜ ਇੱਕ ਖੇਤ 'ਚ ਦਵਾਈ ਪਾ ਲਈ ਚੂਹੇ ਦੀ, ਚੂਹੇ ਕੁਛ ਕੁ ਮਰ ਜਾਣਗੇ ਅਤੇ ਜਿਹੜੇ ਬਚੇ ਉਹ ਦੂਜੇ ਖੇਤ 'ਚ ਚਲੇ ਜਾਣੇ। ਚੂਹਾ ਇੰਜ ਨਹੀਂ ਮਰਦਾ, ਚੂਹੇ ਮਾਰਨ ਲਈ ਮੁਹਿੰਮ ਵੱਢਣੀ ਪੈਂਦੀ ਪਿੰਡ ਪੱਧਰ 'ਤੇ। ਹਾਂ, ਸਾਰੇ ਰਲ ਕੇ ਜਦੋਂ ਚੂਹੇ ਮਾਰਾਂਗੇ ਨਾ ਫਿਰ ਜਾ ਕੇ ਚੂਹਾ ਮਰੂਗਾ, ਫਿਰ ਜਾ ਕੇ ਇਹ ਸਾਡੀ ਸਮੱਸਿਆ ਦਾ ਹੱਲ ਹੋਊਗਾ। ਬਿਲਕੁਲ ਬਿਲਕੁਲ। ਅਤੇ ਇਹ ਡਾਕਟਰ ਸਾਹਿਬ ਇੱਕ ਵੀ ਮੈਨੂੰ ਹੋਰ ਗੱਲ ਦੱਸੋ ਵੀ ਜਿਹੜਾ 3 ਕਿਸ਼ਤਾਂ ਦੇ ਵਿੱਚ ਤੁਸੀਂ ਦੱਸਿਆ ਹੈ ਨਾ, ਚਲੋ ਆਪਣੇ ਹਿਸਾਬ ਨਾਲ ਆਪਣੇ ਕਿਸਾਨ ਭਰਾ ਪਾਉਂਦੇ ਆ, ਸ਼ੁਰੂ ਤੋਂ ਪਾਉਂਦੇ ਆ ਰਹੇ ਆ, ਆਪਣਾ ਮੇਨ ਮਕਸਦ ਹੈਗਾ ਉਹਨਾਂ ਦੇ ਖਰਚੇ ਘਟਾਉਣਾ, ਖਰਚੇ ਘਟਾਉਣਾ, ਹੈ ਨਾ, ਖਾਦਾਂ ਦੀ ਉਹੋ ਜਿਹੀ ਵਰਤੋਂ ਕਰਨਾ ਜਿਹਦੇ ਨਾਲ ਉਹਨਾਂ ਦੇ ਖਰਚੇ ਘਟਣ ਅਤੇ ਝਾੜ ਵੀ ਚੰਗਾ ਰਹੇ, ਝਾੜ ਵੀ ਚੰਗਾ ਰਹੇ। 3 ਕਿਸ਼ਤਾਂ ਦੇ ਵਿੱਚ ਕਿੰਨੀ ਕਿੰਨੀ ਪਾਉਣੀ ਹੈ ਯੂਰੀਆ ਕਿੱਲੇ ਦੀ ਭਲਾ? 90 ਨੂੰ 3 ਵੰਡ ਲਓ। ਅੱਛਾ, 30 ਕਿਲੋ ਬਸ, ਠੀਕ ਹੈ, ਉਹ 3 ਕਿਸ਼ਤਾਂ ਬਣ ਜਾਣਗੀਆਂ। ਫਿਰ ਕਿਸਾਨ ਵੀਰ ਕੀ ਕਰਦੇ ਆ, ਪਿਛਲੀ ਵਾਰੀ ਨਾ, ਪਿਛਲੇ ਜੇ ਆਪਾਂ ਸੀਜ਼ਨ ਦੀ ਗੱਲ ਕਰੀਏ, ਕੁਦਰਤੀ ਇੱਕ ਕੁਦਰਤ ਬੜੀ ਬੇਅੰਤ ਆ, ਕੁਦਰਤੀ ਤੌਰ 'ਤੇ ਨਾ ਝੋਨੇ ਦਾ ਵਾਧਾ ਰੁਕਿਆ ਹੋਇਆ ਸੀ, ਅਤੇ ਕਿਸਾਨ ਵੀਰਾਂ ਕਿਸੇ ਨੇ ਕੋਈ ਪਦਾਨ ਪਾ, ਕੋਈ ਜੀਰਮ ਪਾ, ਕੋਈ ਜਬਰੈਲਿਕ ਐਸਿਡ ਪਾ, ਇੱਥੋਂ ਤੱਕ ਕਿ ਕਿਸਾਨ ਵੀਰ ਯੂਰੀਆ 'ਚ ਕਲੋਰੋ ਮਿਲਾ ਕੇ ਵੀ ਪਾਉਂਦੇ ਰਹੇ। ਅੱਛਾ, ਫਿਰ ਮੋਨੋ ਦੀਆਂ ਸਪਰੇਵਾਂ ਵੀ ਕਰਦੇ ਰਹੇ। ਹੁਣ ਜਿਹੜੇ ਕਿਸਾਨ ਵੀਰ ਸਾਡੀ ਗੱਲ ਮੰਨਦੇ ਆ ਉਹ ਤਾਂ ਇਹ ਚੱਕਰ 'ਚੋਂ ਨਿਕਲੇ ਹੋਏ ਆ, ਕਿਉਂਕਿ ਇੱਦਾਂ ਕਰਨ ਨਾਲ ਕੋਈ ਝੋਨੇ ਦਾ ਵਾਧਾ ਨਹੀਂ ਹੁੰਦਾ, ਝੋਨੇ ਦਾ ਵਾਧਾ ਕੁਦਰਤੀ ਤੌਰ 'ਤੇ ਰੁਕਿਆ ਹੋਇਆ ਸੀ। ਅਤੇ ਝੋਨੇ ਦੇ ਵਿੱਚ ਦੋ ਘਾਟਾਂ ਜਿਹੜੀਆਂ ਵਾ ਉਹ ਜ਼ਿਆਦਾ ਆਉਂਦੀਆਂ, ਜਿੰਕ ਦੀ ਘਾਟ ਅਤੇ ਲੋਹੇ ਦੀ ਘਾਟ। ਜਿੰਕ ਲਈ ਵੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਵੇਖੋ ਵੇਖੀ ਪਾਉਂਦੇ ਆ, ਜਦਕਿ ਜਿੰਕ 21% ਆ ਜਿਹੜੀ ਉਹ ਸਾਨੂੰ ਹਰੇਕ ਤੀਜੇ ਸਾਲ ਬਾਅਦ 25 ਕਿਲੋ ਖੇਤ 'ਚ ਪਾ ਦੇਣੀ ਚਾਹੀਦੀ। ਤੀਜੇ ਸਾਲ ਬਾਅਦ 3 ਸਾਲਾਂ ਵਾਸਤੇ ਹੁੰਦੀ ਹੈ 25 ਕਿਲੋ ਖੇਤ ਦੇ ਵਿੱਚ, ਵਧੀਆ, ਠੀਕ ਹੈ। ਜੇ ਨਹੀਂ ਵੀ ਪਾਉਂਦੇ ਤਾਂ 10-10 ਕਿਲੋ ਤੁਸੀਂ ਹਰ ਇੱਕ ਸਾਲ ਪਾ ਵੀ ਸਕਦੇ ਜੀ। ਅੱਛਾ, ਅਤੇ ਇੱਕ ਜਿਹੜਾ ਇਹਦਾ ਮਸਲਾ ਮੇਨ ਹੱਲ ਕੀ ਆ, ਜਿੰਕ ਜਿਹੜਾ ਉਹਦੀ ਸਪਰੇਅ ਹੁੰਦੀ ਆ ਉਹ ਬੜੀ ਕਾਰਗਰ ਆ। ਸਪਰੇਅ ਥੋੜ੍ਹੀ ਪੈਂਦੀ ਹੋਣੀ ਹੈ, ਸਪਰੇਅ ਕਿਲੋ ਪੈਣੀ ਹੈ। ਉਹ ਮੈਂ ਅਸਰ ਤੁਹਾਨੂੰ ਦੱਸਦਾ, ਇੱਕ ਦੇਸੀ ਤਰੀਕਾ ਜਿਹੜਾ ਅਸੀਂ ਮੈਂ ਖੁਦ ਵੀ ਕਰਦਾ ਹਾਂ ਅਤੇ ਕਿਸਾਨਾਂ ਨੂੰ ਵੀ ਪਿਛਲੇ 3-4 ਸਾਲਾਂ ਤੋਂ ਅਸੀਂ ਕਰਾ ਰਹੇ ਹਾਂ। ਅੱਛਾ, ਉਹ ਕੀ ਉਹਦੇ ਵਿੱਚ ਕੀ ਹੈ, ਉਹ ਜਦੋਂ 30 ਕੁ ਦਿਨਾਂ ਦਾ ਆਪਣਾ ਝੋਨਾ ਹੋ ਗਿਆ ਨਾ, ਕਿੱਲੇ ਦੀ ਮਾਤਰਾ ਤੁਹਾਨੂੰ ਦੱਸਣ ਲੱਗਾ, ਕਿਲੋ ਜਿੰਕ ਲੈਣੀ ਹੈ 21%, ਕਿਲੋ ਹੀ ਲੋਹਾ ਲੈਣਾ ਫੈਰਸ ਸਲਫੇਟ, ਕਿਲੋ ਹੀ ਯੂਰੀਆ, ਯੂਰੀਆ ਕਿਲੋ ਤੋਂ ਵਧਾਉਣੀ ਨਹੀਂ ਤਾਂ ਪੱਤੇ ਸਾੜ ਦਿੰਦੀ। ਇਹ 3 ਚੀਜ਼ਾਂ ਹੋ ਗਈਆਂ, ਕਿਲੋ ਜਿੰਕ 21%, ਫੈਰਸ ਸਲਫੇਟ ਲੋਹਾ ਦੂਜੇ ਨੰਬਰ, ਤੀਜਾ ਯੂਰੀਆ ਕਿਲੋ, ਅਤੇ 1/2 ਕਿਲੋ ਕਲੀ ਲੈਣੀ ਹੈ। ਅੱਛਾ, ਕਲੀ ਜੇ ਆਪਾਂ ਸਵੇਰੇ ਸਪਰੇਅ ਕਰਨੀ ਆ, ਕਲੀ ਦਾ ਪਾਣੀ, ਕਲੀ ਨੂੰ ਭਿਉਂ ਦੇਣਾ ਰਾਤ ਨੂੰ। ਅੱਛਾ, ਉਹਦਾ ਸਵੇਰੇ ਆਪਾਂ ਪਾਣੀ ਨਿਤਾਰ ਕੇ ਸਪਰੇਅ 'ਚ ਪਾਉਣਾ, ਉਹ ਦੂਜੀਆਂ 3 ਚੀਜ਼ਾਂ ਦੇ 1/2 ਘੋਲ ਬਣਾ ਕੇ ਸਪਰੇਅ ਇਕੱਠੀ ਕਰਨੀ ਹੈ। ਅੱਛਾ, ਇਹਨੂੰ ਬਾਹਰ ਦੀ ਸਪਰੇਅ ਵੀ ਕਿਹਾ ਜਾਂਦਾ, ਇਹ ਬੜਾ ਵਧੀਆ, ਇਹਦਾ ਚੰਗਾ ਨਤੀਜਾ ਵੇਖਣ ਨੂੰ ਆਇਆ, ਤੀਜੇ ਚੌਥੇ ਦਿਨ ਨਤੀਜਾ ਵੇਖਣ ਨੂੰ ਮਿਲ ਜਾਂਦਾ। ਕਿਸਾਨ ਵੀਰ ਕਹਿੰਦੇ ਆ, ਕਿਸਾਨ ਵੀਰਾਂ ਦੇ ਮਨ ਦੇ ਵਿੱਚ ਨਾ ਇੱਕ ਸਾਈਕੀ ਬਣੀ ਹੋਈ ਵੀ ਮੈਂ ਮੇਰਾ ਝੋਨਾ ਜਿਵੇਂ ਬੀਜਿਆ ਨਾ ਤਾਂ ਮੈਨੂੰ ਕਾਲਾ ਸ਼ਾਹ ਹਰਾ ਦਿਖਣਾ ਚਾਹੀਦਾ। ਹਾਂ, ਉਸੇ ਚੱਕਰ 'ਚ ਹੀ ਅਸੀਂ ਲਟਨ ਪਟਨ ਪਾਉਣ ਲੱਗ ਪਏ ਅਤੇ ਸਾਡੇ ਖਰਚੇ ਵੱਧ ਗਏ। ਉਸੇ ਚੱਕਰ 'ਚ ਯੂਰੀਆ ਵੱਧ ਤੋਂ ਵੱਧ ਪਾ ਦਿਓ ਉਸੇ ਚੱਕਰ 'ਚ। ਕਈ ਵਾਰ ਇਹ ਵੀ ਹੁੰਦਾ, ਉੱਥੇ ਜਾਂਦੇ ਆ ਦੁਕਾਨਦਾਰਾਂ ਕੋਲ, ਉਹਨਾਂ ਨੇ ਆਪਦੀ ਚੀਜ਼ ਵੇਚਣੀ ਹੁੰਦੀ, ਉਹ ਕਹਿੰਦੇ ਆ ਨਵੀਂ ਰੇਹ ਆ ਇਹ ਪਾ ਦਿਓ, ਇੱਦਾਂ ਹੀ। ਪਰ ਜੇ ਤੁਸੀਂ ਆ, ਮੈਂ ਤੁਹਾਨੂੰ ਜਿਹੜਾ ਤਜਰਬਾ ਦੱਸਿਆ ਨਾ, ਜੇ ਕਿੱਲੇ ਦਾ, ਇਹ ਕਿੱਲੇ ਦਾ, ਜਿੰਨੇ ਕਿੱਲੇ ਆ ਉਸ ਹਿਸਾਬ ਨਾਲ ਇਹਨੂੰ ਗੁਣਾ ਕਰਕੇ, ਇਹ ਸਪਰੇਅ ਇੱਕ ਵਾਰੀ ਕਰਨੀ,
एक बार करने तुम रिजल्ट मिल जाना, दो बार भी कर सकते हैं। अच्छा। सस्ता या सौदा आ 40-45 रुपये पैंती है जिंक, तो लोहा पैंता 15-16 रुपये, वक् वक् रेट आ कंपनियां दे 20 रुपये तक आ। तो दूजी जी मेन गल है ना, किसान वीर लोहा भी धरती दे विच पाउंदे आ, लोहा कदे भी धरती दे विच नहीं पैंदा। जिंक की स्परे भी हो जाती, तो जिंक आप छट्टा दे के भी पा सकते हैं, लोहा लोहे नूं आप धरती विच सीधा पा ही नहीं सकते, उहदी कल्ली ते कल्ली स्परे होंदी आ। तो ये दोनों दीआं घाटां दीआं तुहानूं मैं निशानियां भी दस दिंदा। जिंक आ जिहड़ी उहदी घाट दा कित्थों पता लगता, जिहड़े पत्ते ना जंगाले जे भूरे जे हो जांदे आ, जदों झोने दे पत्ते जंगाले भूरे हो जांदे सानूं पता लग जू वी जिंक दी घाट आ। ते जिहड़े लोहे दी घाट आउंदी आ, उह जिहड़े पहले आपणे पत्ते आ ना पीले होणे शुरू हो जांदे, ਉਹ ਲੋਹੇ ਦੀ ਘਾਟ। ਇਹ ਦੋ ਘਾਟਾਂ ਮੁੱਖ ਨੇ ਜਿਹੜੀਆਂ ਝੋਨੇ ਦੇ ਵਿੱਚ ਆ। ਅਤੇ ਜੇ ਆਪਾਂ ਬੇਲੋੜੀਆਂ ਚੀਜ਼ਾਂ ਤੋਂ ਬਚਣਾ ਤਾਂ ਕਿਸਾਨ ਵੀਰ ਇਹ ਤਜਰਬਾ ਜ਼ਰੂਰ ਐਤਕੀ ਆਪਦੇ ਖੇਤਾਂ 'ਚ ਕਰਨ, ਅਸੀਂ ਖੁਦ ਕਰਦੇ ਹਾਂ। ਅਤੇ ਸਾਡਾ ਮੇਨ ਮਕਸਦ ਹੀ ਇਹ ਆ, ਖੇਤੀ ਖਰਚੇ ਅਸੀਂ ਘਟਾਈਏ, ਆਮਦਨ ਵੱਧ ਪਾਈਏ। ਬਿਲਕੁਲ। ਇਹਦੇ ਨਾਲ ਸਾਡਾ ਇੱਕ ਤਾਂ ਵਾਤਾਵਰਨ ਵੀ ਦੂਸ਼ਿਤ ਹੋਣ ਪਚੂਗਾ, ਸਾਡੀ ਆਪਦੀ ਸਿਹਤ 'ਤੇ ਵੀ ਨਹੀਂ ਮਾੜਾ ਅਸਰ ਪੈਂਦਾ, ਅਤੇ ਜਿਹੜੇ ਸਾਡੇ ਬਲੋੜੇ ਖਰਚੇ ਆ ਉਹ ਤਾਂ ਆਪੇ ਹੀ ਘਟਣਗੇ, ਬਾਕੀ ਧਰਤੀ ਦੀ ਸਿਹਤ ਵੀ ਬਣੀ ਰਹਿੰਦੀ, ਸਿਹਤ ਬਣੀ ਰਹਿੰਦੀ ਆ। ਇੱਕ ਇਹ ਦੱਸੋ ਡਾਕਟਰ ਸਾਹਿਬ ਵੀ ਤੁਸੀਂ ਹੁਣ ਯੂਰੀਆ ਬਾਰੇ ਦੱਸਿਆ ਹੈ ਨਾ, ਹੋਰ ਪੋਟਾਸ ਵਗੈਰਾ ਵੀ ਪਾਉਂਦੇ ਆਪਣੇ ਕਿਸਾਨ ਹੈ ਨਾ, ਜਾਂ ਹੋਰ ਕਿਹੜੀਆਂ ਕਿਹੜੀਆਂ ਖਾਦਾਂ ਇਹੋ ਜਿਹੀਆਂ ਜਿਹੜੀਆਂ ਕਿ ਕਿਸਾਨ ਪਾਉਂਦੇ ਆ ਅਤੇ ਨਹੀਂ ਪਾਉਣੀਆਂ ਚਾਹੀਦੀਆਂ, ਜੇ ਪਾਉਣੀਆਂ ਚਾਹੀਦੀਆਂ ਤਾਂ ਉਹ ਵੱਧ ਪਾ ਲੈਂਦੇ ਆ, ਅਤੇ ਕਿੰਨੀਆਂ ਪਾਉਣੀਆਂ ਚਾਹੀਦੀਆਂ? ਇੱਕ ਤੁਹਾਨੂੰ ਦੱਸ, ਕਿਸਾਨ ਵੀਰ ਨਾ DAP ਬੜੀ ਪਾਉਣ ਲੱਗ ਪਿਆ। ਅੱਛਾ। ਝੋਨੇ ਦੇ ਵਿੱਚ ਵੀ ਮਹਿੰਗੀ ਵੀ ਬੜੀ ਆ ਉਹ। ਪਿੱਛੇ ਜੇ ਇਫਕੋ ਦਾ ਪਿਛਲੇ ਹਫ਼ਤੇ ਹੀ ਨਾ ਇਫਕੋ ਨੇ ਇੱਕ ਨੋਟ ਰਿਲੀਜ਼ ਕੀਤਾ 1900 ਰੁਪਈਏ ਦਾ DAP ਦਾ ਥੈਲਾ ਹੋ ਗਿਆ, ਚਲੋ ਉਹਨਾਂ ਵਾਪਸ ਲੈ ਲਿਆ, ਫਿਰ ਉਹ ਪੁਰਾਣੇ ਰੇਟ 'ਤੇ ਕਹਿੰਦੇ ਵੀ ਹੁਣ ਆਊਗੀ। ਅਤੇ DAP ਦੀ ਲੋੜ ਨਹੀਂ ਹੁੰਦੀ ਝੋਨੇ ਨੂੰ। ਅੱਛਾ। ਜਿਹੜੀ DAP ਆਪਾਂ ਕਣਕ ਨੂੰ ਪਾਈ ਹੈ, ਕਣਕ ਨੇ ਉਹ ਅੱਧੀ DAP ਲੈਣੀ ਹੈ, ਮੰਨ ਲਓ 50 ਕਿਲੋ ਪਾਈ ਆ, 60 ਕਿਲੋ ਪਾਈ, ਤਾਂ 30 ਕਿਲੋ ਕਣਕ ਨੇ ਲੈ ਲਈ, ਉਹ ਆਪਣੀ ਧਰਤੀ ਦੇ ਵਿੱਚ ਮੌਜੂਦ ਹੈ ਅੱਧੀ DAP। ਤੇ ਫਿਰ ਦੂਜਾ ਚੱਕਰ ਕੀ ਆ, ਕਿਸਾਨ ਵੀਰ ਕੀ ਕਰਦੇ, ਕਈ DAP ਵੀ ਪਾ ਦਿੰਦੇ ਨਾਲ ਜਿੰਕ ਵੀ ਪਾ ਦਿੰਦੇ ਆ। DAP ਤੇ ਜਿੰਕ ਦਾ ਇੱਟ ਕੁੱਤੇ ਦਾ ਵੈਰ ਹੈ। ਅੱਛਾ। ਜਿੱਥੇ DAP ਫਾਸਫੋਰਸ ਤੱਤ ਜ਼ਿਆਦਾ ਉੱਥੇ ਜਿੰਕ ਦੀ ਘਾਟ ਆਉਣੀ ਆ। ਜੇ ਆਪਾਂ ਫਾਸਫੋਰਸ ਤੱਤ ਵਾਲੀ ਕੋਈ ਪਾਉਣੇ ਵੀ ਖਾਦ, ਤੇ ਇਹਦੇ ਜਿੰਕ ਪਾਉਣ ਦੇ ਵਿੱਚ 20-25 ਦਿਨਾਂ ਦਾ ਵਕਫਾ ਹੋਣਾ ਚਾਹੀਦਾ। ਅੱਛਾ। ਤੇ ਫਾਸਫੋਰਸ ਵਾਲੀ ਖਾਦ ਹੈ ਉਹ ਆਪਾਂ ਪਾਈਏ ਹੀ ਨਾ, DAP ਝੋਨੇ ਨੂੰ ਪਾਉਣੀ ਨਹੀਂ ਚਾਹੀਦੀ, ਇਹ ਸਿਫਾਰਿਸ਼ ਨਹੀਂ ਕੀਤੀ ਜਾਂਦੀ। ਵੇਖੋ ਤੁਸੀਂ DAP ਦਾ ਜੇ ਆਪਾਂ ਥੈਲਾ ਪਾਉਣੇ 1200 ਰੁਪਏ ਖਰਚਾ ਗਿਆ, ਉਹਦੀ ਲੋੜ ਨਹੀਂ ਹੁੰਦੀ, ਲੋੜ ਨਹੀਂ ਹੁੰਦੀ। ਜਿਹੜੇ ਵੱਧ ਖਰਚਾ ਕਰਦੇ ਆ, ਜਿਹੜਾ ਕਿਸਾਨ ਵੱਧ ਖਰਚਾ ਕਰਦਾ ਜਾਂ ਜਿਹੜਾ ਕਿਸਾਨ ਸਾਡੇ ਮੁਤਾਬਕ ਚੱਲਦਾ, ਝਾੜ ਬਰਾਬਰ ਹੀ ਨਿਕਲਦਾ ਦਾ ਖਰਚੇ, ਜਿਹੜਾ 5-6-7 ਹਜ਼ਾਰ ਦਾ ਉਹ ਖਰਚੇ ਦਾ ਉਹਨੂੰ ਵੱਧ ਜਾਂਦਾ, ਉਹਦਾ ਵੱਧ ਜਾਂਦਾ। ਮਤਲਬ ਇਹ ਬਹੁਤ ਖੂਬਸੂਰਤ ਗੱਲ ਹੈ ਵੈਸੇ, ਝਾੜ ਬਰਾਬਰ ਹੀ ਨਿਕਲਣਾ, ਝਾੜ ਬਰਾਬਰ, ਖਰਚੇ ਘੱਟ ਗਏ, ਉਹਦਾ ਮਤਲਬ ਇਹ ਹੈ ਵੀ ਜਿਹੜੇ ਖਰਚੇ ਘੱਟ ਕੀਤੇ ਆ ਉਹਦੀ ਆਮਦਨ ਵੱਧ ਗਈ, ਆਮਦਨ ਵੱਧ ਗਈ, ਇਹ ਹੀ ਤਾਂ ਸਾਡਾ ਮੁੱਖ ਮਕਸਦ ਆ। ਬਿਲਕੁਲ ਬਿਲਕੁਲ। ਡਾਕਟਰ ਸਾਹਿਬ ਹੋਰ ਵੀ ਸਾਨੂੰ ਦੱਸੋ ਵੀ ਅੰਤ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀਆਂ ਹੋਰ ਵੀ ਸਾਰੀਆਂ ਖਾਦਾਂ ਉਹਨਾਂ ਦੀ ਵੀ, ਜਿਵੇਂ ਮੈਂ ਹੁਣ ਤੁਹਾਡੇ ਨਾਲ ਪੋਟਾਸ਼ ਦੀ ਵੀ ਗੱਲ ਕੀਤੀ ਸੀ, ਅਤੇ ਹੋਰ ਇਹਨਾਂ ਬਾਰੇ ਵੀ ਦੱਸੋ ਕਿ ਹੋਰ ਵੀ ਕੋਈ ਨਵੀਂ ਖਾਦ ਜਿਹੜੀ ਆ ਕਿਸਾਨ ਪਾ ਲੈਂਦੇ? ਪੋਟਾਸ਼ ਤਾਂ ਵੈਸੇ ਸਾਡੀਆਂ ਜ਼ਮੀਨਾਂ ਨੂੰ ਪੋਟਾਸ਼ ਦੀ ਲੋੜ ਨਹੀਂ ਹੈਗੀ। ਅੱਛਾ। ਅਤੇ ਪਰ ਫਿਰ ਵੀ ਜੇ ਪੋਟਾਸ਼ ਪਾਉਣੀ ਹੈ, ਅਸੀਂ ਜੇ ਆਪਾਂ ਮਿੱਟੀ ਪਰਖ ਕਰਾਈ ਹੈ ਸਾਡੀ ਜ਼ਮੀਨ ਦੀ, ਜੇ ਪੋਟਾਸ਼ ਦੀ ਉਹਦੇ 'ਚ ਤੱਤ ਦੀ ਘਾਟ ਹੈ ਤਾਂ ਅਸੀਂ ਪੋਟਾਸ਼ ਜ਼ਰੂਰ ਪਾਈਏ। ਫਿਰ ਜੇ ਪੋਟਾਸ਼ ਇੱਕ ਨਾ ਪੋਟਾਸ਼ੀਅਮ ਨਾਈਟ੍ਰੇਟ ਆ, 13045 ਉਹਨੂੰ ਕਹਿੰਦੇ ਆ, ਉਹ 100 ਰੁਪਈਏ ਦਾ ਕਿਲੋ ਆਉਂਦੀ ਆ, ਉਹ ਬੜੀ ਕਾਰਗਰ ਚੀਜ਼ ਆ ਉਹ ਵੀ, ਉਹ ਤੁਹਾਨੂੰ ਮੈਂ ਦੱਸਦਾ ਕਿਵੇਂ ਕਾਰਗਰ ਆ। ਉਹ ਯੂਨੀਵਰਸਿਟੀ ਸਿਫਾਰਿਸ਼ ਕਰਦੀ ਆ ਝੋਨੇ 'ਚ ਨਾ, ਪਿੱਛੇ ਜਿਹੜਾ ਆਪਾਂ ਝੋਨਾ ਗੇਤਾ ਲਾਇਆ ਹੋਵੇ ਜਦੋਂ ਗਰਮ ਮੌਸਮ ਹੋਵੇ, ਕਿਉਂਕਿ ਝੋਨੇ ਨੂੰ ਪੱਕਣ ਲਈ ਠੰਡੀ ਰੁੱਤ ਠੰਡਕ ਵੀ ਚਾਹੀਦੀ ਹੁੰਦੀ ਹੈ। ਬਿਲਕੁਲ। ਅਤੇ ਉਦੋਂ ਫੋਕ ਬਣ ਜਾਂਦੀ ਹੈ, ਪਿਛਲੇ 2-3 ਸਾਲਾਂ ਤੋਂ ਫੋਕ ਦੀ ਬੜੀ ਸਮੱਸਿਆ ਆਉਂਦੀ ਹੈ। ਉਹ 13045 ਵੀ ਅਸੀਂ ਗੋਭ ਵੇਲੇ ਸਪਰੇਅ ਕਰਨੀ ਆ, 3 ਕਿਲੋ ਤੱਕ ਉਹਦੀ ਸਪਰੇਅ ਕਰ ਸਕਦੇ ਹਾਂ। ਜੇ 3 ਕਿਲੋ ਦੀ ਸਪਰੇਅ ਕਰਨੀ ਹੈ ਤਾਂ 200 ਲੀਟਰ ਪਾਣੀ ਘੱਟੋ ਘੱਟ ਲੱਗਣਾ ਚਾਹੀਦਾ। ਅੱਛਾ। ਹਾਂ, 1 ਕਿਲੋ ਤੋਂ ਲੈ ਕੇ 3 ਕਿਲੋ ਤੱਕ ਕਰ ਸਕਦੇ ਹਾਂ, ਕਿਲੋ ਵੀ ਤੁਸੀਂ ਕਰ ਹੀ ਸਕਦੇ ਜੀ। ਉਹਦੇ ਨਾਲ ਇੱਕ ਤਾਂ ਉਹ ਇਹਦੇ ਵਿੱਚ ਪੋਟਾਸ਼ ਵੀ ਹੁੰਦੀ ਹੈ, 40% ਪੋਟਾਸ਼ ਆ ਅਤੇ 13% ਨਾਈਟ੍ਰੋਜਨ ਤੱਤ ਆ। ਅਤੇ ਇਹਦੇ ਇਹ ਕੀ ਕਰਦਾ ਆ, ਇੱਕ ਦਾਣੇ ਦਾ ਭਾਰ ਵਧਾਉਂਦਾ ਹੈ, ਇੱਕ ਇਹਦੇ ਨਾਲ ਫੋਕ ਨਹੀਂ ਬਣਦੀ। ਅੱਛਾ। ਅਤੇ ਇਹ ਆਮ ਕਿਸਾਨ ਵੀਰਾਂ ਨੂੰ ਗੱਲਾਂ ਪਤਾ ਹੀ ਨਹੀਂ, ਕੋਈ ਨਹੀਂ ਦੱਸਦਾ। ਅਸੀਂ ਆਪਦੇ ਜਿਹੜੇ ਕੈਂਪ ਆ ਉਹਨਾਂ 'ਚ ਬੜਾ ਦੱਸੀਦਾ, ਪਰ ਕੈਂਪਾਂ 'ਚ ਕਿਸਾਨ ਵੀਰ ਬਹੁਤੇ ਨਹੀਂ ਆਉਂਦੇ। ਅਸੀਂ ਚਲੋ ਹੁਣ ਸਾਧਨ ਆ ਗਏ, ਅਸੀਂ ਮੋਬਾਈਲਾਂ 'ਤੇ ਵੀ ਦੱਸਦੇ ਰਹਿੰਦੇ ਹਾਂ,
ਤੁਸੀਂ ਮੰਨੋਗੇ ਪਿਛਲੀ ਵਾਰੀ ਮੈਂ ਇੱਕ ਖਾਦਾਂ ਦੇ ਉੱਤੇ ਮੇਰਾ ਲੇਖ ਛਪਿਆ ਸੀ ਅਤੇ ਸਾਰੇ ਪੰਜਾਬ 'ਚੋਂ ਮੈਨੂੰ ਬੜੇ ਫੋਨ ਆਏ ਸੀ। ਇੱਕ ਕਾਫਲਾ ਜਿਹਾ ਬਣ ਗਿਆ ਉਹ ਕਿਸਾਨ ਵੀਰਾਂ ਨੇ ਜਿਹੜੇ ਤਜਰਬੇ ਆ ਤੁਹਾਨੂੰ ਮੈਂ ਦੇਸੀ ਤਰੀਕੇ ਦਾ ਤਜਰਬਾ ਦੱਸਿਆ ਸਭ ਨੇ ਵਰਤਿਆ ਅਤੇ ਦੁਬਾਰਾ ਫੋਨ ਕਰਕੇ ਸ਼ਾਬਾਸ਼ੀ ਵੀ ਦਿੱਤੀ ਇਹ ਬੜਾ ਵਧੀਆ ਕਾਰਗਰ ਤਰੀਕਾ ਰਿਹਾ ਅਤੇ ਅਸੀਂ ਸੱਚਮੁੱਚ ਅਸੀਂ ਬਲੋੜੇ ਖਰਚਿਆਂ ਤੋਂ ਬਚ ਗਏ ਹਾਂ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਅਤੇ ਮਾਣ ਮਹਿਸੂਸ ਹੁੰਦਾ ਮੈਂ ਖੁਦ ਕਿਸਾਨ ਦਾ ਪੁੱਤ ਹਾਂ ਅਤੇ ਸਾਡਾ ਫਰਜ਼ ਬਣਦਾ ਹੈ ਅਤੇ ਅਸੀਂ ਕਿਸਾਨੀ ਨੂੰ ਉੱਤੇ ਚੱਕਣਾ ਵਾ ਅਤੇ ਵੀ ਸਾਡਾ ਕੋਈ ਕਿਸਾਨ ਵੀਰ ਖੁਦਕੁਸ਼ੀ ਨਾ ਕਰੇ। ਬਿਲਕੁਲ, ਇਹ ਖਾਸ ਕਰਕੇ ਤਾਂ ਇੱਦਾਂ ਹੀ ਹੁੰਦਾ ਖਰਚੇ ਵਧਣ ਕਰਕੇ ਜਿਹੜੇ ਆਪਣੇ ਕਰਜ਼ੇ ਵੱਧਦੇ ਆ। ਇੱਕ ਇਹ ਵੀ ਗੱਲ ਹੈਗੀ ਆ, ਪਰ ਮੈਂ ਇੱਕ ਆਪਣੇ ਜਿਹੜੇ ਕਿਸਾਨ ਆ ਨਾ ਜ਼ਿਆਦਾਤਰ ਜਿਹੜੇ ਵਿਚਾਰੇ ਠੇਕੇ ਦੇ ਜ਼ਮੀਨਾਂ ਲੈਂਦੇ ਆ ਉਹ ਵੱਧ ਉਹ ਪਾਈ ਜਾਂਦੇ ਆ ਜਾਂ ਪਟਾਸ ਪਟੂਸ ਵੀ ਪਾਤੀ ਬੱਜ ਵੀ ਜੇ ਜ਼ਮੀਨ ਖਰਾਬ ਹੋ ਵੀ ਗਈ ਤਾਂ ਮੈਨੂੂੰ ਕੀ ਆ ਹਨਾ, ਗਾਹ ਨੂੰ ਪਤਾ ਨਹੀਂ ਮੈਂ ਠੇਕੇ ਤੇ ਲੈਣੀ ਨਾ ਨਹੀਂ ਲੈਣੀ। ਉਹੀ ਗੱਲ ਆ, ਠੇਕਾ ਇੱਕ ਬੜੀ ਵੱਡੀ ਤਰਾਸਦੀ ਆ ਸਾਡੇ ਲਈ। ਮੈਂ ਲਿਖਿਆ ਵੀ ਕਰੋਨਾ ਮਹਾਂਮਾਰੀ ਵੱਧਦਾ ਠੇਕਾ ਵੀ ਕਰੋਨਾ ਮਹਾਂਮਾਰੀ ਤੋਂ ਘੱਟ ਨਹੀਂ। ਠੇਕੇ ਦੇ ਜ਼ਮੀਨ ਜਿਹਨੂੰ ਲੋੜ ਜਿਹਨੂੰ ਖੇਤੀ ਨਾਲ ਪਿਆਰ ਆ ਉਹਨੇ ਠੇਕੇ ਤੇ ਜ਼ਮੀਨ ਵੀ ਲੈਣੀ ਹੈ ਅਤੇ ਜਿਹਨੂੰ ਖੇਤੀ ਨਾਲ ਪਿਆਰ ਨਹੀਂ ਉਹਨੇ ਠੇਕੇ ਤੇ ਜ਼ਮੀਨ ਵੀ ਦੇਣੀ। ਉਹਦਾ ਜਿਹੜਾ ਬੰਦਾ ਠੇਕੇ ਤੇ ਜ਼ਮੀਨ ਦਿੰਦਾ ਉਹਨੂੰ ਖੇਤੀ ਨਾਲ ਪਿਆਰ ਨਹੀਂ ਹੈਗਾ। ਕੋਈ ਵਿਰਲਾ ਹੀ ਆ ਜਿਹਦੀ ਮਜਬੂਰੀ ਬਸ ਜਿਹਨੂੰ ਠੇਕੇ ਤੇ ਜ਼ਮੀਨ ਦੇਣੀ ਪੈਂਦੀ, ਉਹ ਵਿਰਲਾ ਹੀ ਹੁੰਦੇ ਆ ਵੀ ਘਰਾਂ 'ਚ ਬਜ਼ੁਰਗ ਆ ਪੁੱਤ ਹੈ ਨਹੀਂ ਅਤੇ ਉਹ ਠੇਕੇ ਤੇ ਦੇਣੀ ਹੀ ਪੈਂਦੀ ਹੈ। ਬਿਲਕੁਲ ਬਿਲਕੁਲ, ਪਰ ਬਹੁਤ ਲੋਕ ਆ ਤੇ ਜਿਹੜੇ ਪਰ ਉਹਨਾਂ ਨੂੰ ਠੇਕਾ ਘੱਟ ਕਰਨਾ ਚਾਹੀਦਾ। ਫਿਰ ਉਸ ਹਿਸਾਬ ਨਾਲ ਫਿਰ ਖਰਚੇ ਵੀ ਫਿਰ ਖੇਤੀ ਦੇ ਘੱਟ ਇੱਕ ਮਜਬੂਰੀ ਬਣ ਜਾਂਦੀ ਨਾ, ਪਰ ਚਿੰਤਾ ਕਰਨ ਦੀ ਲੋੜ ਨਹੀਂ। ਮੰਨ ਲਓ ਵੀ ਅਸੀਂ ਕਿਸਾਨ ਵੀਰਾਂ ਨੂੰ ਮੇਰੀ ਇਹੀ ਅਪੀਲ ਆ ਵੀ ਜੇ ਅਸੀਂ ਮੰਨ ਲਓ ਠੇਕੇ ਤੇ ਲੈ ਵੀ ਲਈ ਆ ਤੇ ਐਵੇਂ ਬਲੋੜੇ ਖਰਚ ਕਰਨ ਦੀ ਲੋੜ ਨਹੀਂ, ਫਾਲਤੂ ਐਵੇਂ ਖਾਦਾਂ ਦੇ ਖਰਚ ਕਰਨ ਦੀ ਖਰਚ ਕਰਨ ਦੀ ਲੋੜ ਨਹੀਂ। ਤਾਤੇ ਆ ਜਿਹੜੇ ਤੁਹਾਨੂੰ ਦੱਸ ਦਿੱਤੇ ਆ ਵੀ ਇਹ ਤਾਤੇ ਆ ਮੇਨ ਤੇ ਉਹ ਸਪਰੇਆਂ ਨਾਲ ਵੀ ਪੂਰਤੀ ਹੋ ਜਾਣੀ ਉਹਦੀ ਤੇ ਸੌਖਾ ਸਿੱਧਾ ਜਿਹਾ ਤਰੀਕਾ ਆ ਤੇ ਸਾਨੂੰ ਇਹ ਅਪਣਾਉਣਾ ਜ਼ਰੂਰ ਚਾਹੀਦਾ। ਇਹਦੇ ਨਾਲ ਅਸੀਂ ਵੀ ਖੁਸ਼ ਹਾਂ, ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਚੰਗੀਆਂ ਰਹਿਣਗੀਆਂ, ਤੰਦਰੁਸਤ ਰਹਿਣਗੀਆਂ, ਸਾਡਾ ਵਾਤਾਵਰਨ ਚੰਗਾ ਰਹੂਗਾ, ਬਲੋੜੇ ਖਰਚਿਆਂ ਤੋਂ ਵਧਾਂਗੇ ਤੇ ਸਿਹਤ ਤਾਂ ਸਾਡੀ ਤੰਦਰੁਸਤ ਰਹੂਗੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ। ਦੋਸਤੋ, ਨਾਲੇ ਚੋਪੜੀਆਂ ਨਾਲੇ ਦੋ ਦੋ, ਨਾਲੇ ਤਾਂ ਖਰਚੇ ਘੱਟਦੇ ਆ ਅਤੇ ਨਾਲੇ ਸਿਹਤ ਵੀ ਚੰਗੀ ਰਹਿੰਦੀ ਆਪਣੀ, ਕਿਉਂਕਿ ਫਾਲਤੂ ਖਾਦਾਂ ਪਾਈ ਜਾਂਦੇ ਹਾਂ ਤਾਂ ਆਪਾਂ ਜੇ ਖਾਂਦੇ ਹਾਂ ਉਹੀ ਭੋਜਨ ਤਾਂ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਆ, ਧਰਤੀ ਦੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਤਾਂ ਸਾਨੂੰ ਚਾਹੀਦਾ ਕਿ ਅਸੀਂ ਖਰਚੇ ਘਟਾਈਏ ਆਪਣੇ। ਜਿਵੇਂ ਇਹਨਾਂ ਨੇ ਦੱਸਿਆ ਕਿ ਪੌਦੇ ਨੂੰ ਜਿੰਨੀ ਲੋੜ ਹੁੰਦੀ ਆ ਆਪਾਂ ਉੱਨੀ ਹੀ ਉਸਨੂੰ ਖੁਰਾਕ ਦੇਈਏ, ਉਸਨੂੰ ਜ਼ਿਆਦਾ ਖੁਰਾਕ ਦੇ ਕੇ ਆਪਾਂ ਇਹ ਨਹੀਂ ਹੈਗਾ ਕਿ ਉਸਨੂੰ ਹੋਰ ਜ਼ਿਆਦਾ ਚੰਗਾ ਝਾੜ ਲੈ ਸਕਦੇ ਹਾਂ, ਝਾੜ ਉੱਨਾ ਹੀ ਆਉਣਾ। ਜਿਵੇਂ ਇਹਨਾਂ ਨੇ ਦੱਸਿਆ ਉਸ ਤਰੀਕੇ ਨਾਲ ਤੁਸੀਂ ਕਰੋ, ਉਸ ਤਰੀਕੇ ਨਾਲ ਆਪਾਂ ਝੋਨੇ ਦਾ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਝੋਨਾ ਲਾਉਣਾ ਸ਼ੁਰੂ ਕਰ ਦੇਣਾ ਅਤੇ ਉਸ ਝੋਨੇ ਦਾ ਚੰਗਾ ਝਾੜ ਲੈ ਸਕੀਏ ਅਤੇ ਖੁਸ਼ਹਾਲ ਹੋ ਸਕੀਏ, ਕਿਉਂਕਿ ਖਰਚੇ ਘਟਣਗੇ ਤਾਂ ਸਾਡੀ ਆਮਦਨ ਵਧੂਗੀ। ਧੰਨਵਾਦ।